Like the video, subscribe to the channel and press the bell icon for latest video update. दर्शकों ये तुसी वीडियो देख रहे हो हुशियारपुर दा वुडन हैंडीक्राफ्ट तो फर्नीचर जो कि वर्ल्ड फेमस किसे जमाने सी ते अजे भी है। ये जिहड़ी इंडस्ट्री हैगी आ लगभग पौने 200 साल पहला लगभग 1850 ईस्वी पे शुरू हुई जदों के भारत अंग्रेज़ों का राज सी। उस वेले पंजाब दे लोकां ने ते हुशियारपुर दे लोकां ने मेहनत करके इंटरनेशनल लैवल ते अपना नाम कमाया ते आस्ट्रेलिया ते इंग्लैंड वर्गे कंट्रियां विचों भी इन्हां नूं उस वेले अवार्ड मिले हैगे आ। इस प्रोग्राम विच भी असीं तुहानूं इह सारे अवार्ड दिखावांगे। पर जदों दा हुण मोदी साहब दी सरकार आई हैगी आ GST लाया हैगा 0% तो यकदम 12% GST कर दिता जिहदे करके नाल करोना आ गया हैगा जिहदे करके इंडस्ट्री लगभग खत्म होण दे किनारे ते हैगी आ। सो असीं वख-वख सनअतकारां नाल गल कीती उहनां ने कहा GST इमीजिएटली इह खत्म होना चाहीदा। दर्शकों एक होर शोरूम जो है ये भी थानू दसते हैगे आ बहुत बड़ा शोरूम हैगा पर अनफॉर्चुनेटली ये भी खाली हैगे आ। ये मालक हैगे इन्हां दा नाम की भाई साहब थोड़ा? तिलक राज पलाहा जी। की गल हुशियारपुर के लोगों को ठंड लग गई कोई आता नहीं इतने थोड़ी दुकान पर? सारे इंडिया में ठंड लगी हुई है। टूरिज्म इंडस्ट्री बिल्कुल खत्म हो गई है। हाँ जी हाँ जी उतों टैक्सेस है GST है टैक्स फ्री थी पहला GST जब मोदी साहब ने GST लाया उदों पहला टैक्स फ्री सी सारा उदों हाँ ये तो फ्री चाहिए सी हैंडीक्राफ्ट सी आइटम सी हाँ सारा काम है अगे नहीं अगे नहीं ग्रोथ हैगी तो बिल्कुल अगे ही आई है। कोई सानू करोना दे विच जां बाकी किसी चीज़ की कोई राहत नहीं ना साडे कारीगरां नू ना सानू किसी चीज़ का कोई प्रिविलेज मिलिया वे कोई प्रिविलेज नहीं मिलिया कई चीज़ का। ये बड़ा अनुभव थोड़ा शोरूम देख लिया आ जाओ हाँ देखो ये काफ़ी तुसी भी आ जाओ इधर काफ़ी सोहना हैगा। दर्शको ये जरा शोरूम तुसी देख दे मैनुफैक्चर भी कर दे। अच्छा जी हाँ शोरूम ही हैगा। हाँ जी ये मैनुफैक्चरिंग की करते हो तुसी पलाहा जी? ਸਾਡਾ ਸਾਰਾ ਇਨਲੇ ਦਾ ਜਿਹੜਾ ਅੱਛਾ ਇਨਲੇ ਦਾ ਜਿਹੜਾ ਕੰਮ ਆ ਇਹ ਸਾਰਾ ਹੈਰੀਟੇਜ ਕੰਮ ਹੈ ਸਾਡਾ ਬਹੁਤ ਵਧੀਆ। ਬਜੀ ਗ੍ਰਾਮ ਸੈਨ ਸਾਡਾ ਪਿੰਡ ਆ। ਅੱਛਾ ਅੱਛਾ ਜੇ ਉੱਥੋਂ ਅਸੀਂ ਰੀਜਨ ਸਾਡਾ ਹੈਗਾ ਅੱਛਾ ਪਿੰਡ ਬਸੀ ਗ੍ਰਾਮ ਜਿਹੜਾ ਹੈ ਉੱਥੋਂ ਇਹ ਕੰਮ ਸ਼ੁਰੂ ਹੋਇਆ। ਅੱਛਾ ਹਾਂਜੀ ਸਾਡੇ ਬਜ਼ੁਰਗਾਂ ਨੇ ਕੰਮ ਸ਼ੁਰੂ ਕੀਤਾ ਸਾਡੇ ਕੋਲ ਸਰਟੀਫਿਕੇਟ ਹੈਗੇ ਆ 1880-81 'ਚ 1886 ਉਹ ਲੈ ਲਓ ਫੋਟੋ ਲੈਣੀ ਤੁਸੀਂ। ਅੱਛਾ ਅੱਛਾ ਹਾਂ दर्शको इत्थे पलाहा साहब ने सानू दिखाया हैगा ये देखो 1880-1881 दी आ अंग्रेज़ों का राज सी ते आ देखो आस्ट्रेलिया लिखा हैगा उदों दा इन्हां ने एक सर्टिफिकेट मिलिया हैगा। इदां ही एक ये भी बहुत अच्छा हैगा 1886 ये 1886 दा हैगा ਇਹਨਾਂ ਦੇ ਜਿਹੜੇ ਫੋਰ ਫਾਦਰ ਸੀ ਗੰਗਾ ਰਾਮ ਐਂਡ ਸਨ ਸੀ ਕੀ ਨਾਮ ਗੰਗਾ ਰਾਮ ਸੀ ਨਾ ਅੱਛਾ ਗੰਗਾ ਰਾਮ। ਦਰਸ਼ਕੋ ਆ ਦੇਖੋ ਖਬਰ ਹੈਗੀ ਆ 1880 ਮੈਂ ਪਲਾਹਾ ਫੈਮਿਲੀ ਨੇ ਸ਼ੁਰੂ ਕੀਆ ਥਾ ਹਾਥੀ ਦਾਂਤ ਕਾ ਕਾਮ ਅਬ ਤੱਕ ਜਾਰੀ। ਇਹ ਪਲਾਹਾ ਸਾਹਿਬ ਜਦੋਂ ਤੁਸੀਂ 1880 ਵਿੱਚ ਸ਼ੁਰੂ ਕੀਤਾ ਸੀ ਤੁਹਾਡੇ ਬਜ਼ੁਰਗਾਂ ਨੇ ਉਦੋਂ ਹਾਥੀ ਦੰਦ ਨਾਲ ਕਹਿੰਦੇ ਕੰਮ ਹੁੰਦਾ ਸੀ? ਹਾਂਜੀ ਹਾਂਜੀ ਪਿਓਰ ਹਾਥੀ ਦੰਦ ਲੱਗਦਾ ਪਿਓਰ ਹਾਥੀ ਦੰਦ। ਇਹ ਫਿਰ ਹਾਥੀ ਦੰਦ ਦਾ ਕੰਮ ਕਿੰਨੇ ਕੁ ਸਾਲ ਚੱਲਿਆ ਸੀ? ਇਹ ਮੇਰਾ ਖਿਆਲ 1960-65 ਦੇ ਵਿੱਚ 1960-65 ਤੱਕ ਚੱਲਿਆ 70 ਤੱਕ ਤੁਸੀਂ ਲਾ ਲਓ ਜ਼ਿਆਦਾ 70 ਤਾਂ ਹੀ ਇਹ ਚੱਲਦਾ ਰਿਹਾ। ਫਿਰ ਜਦੋਂ ਇਹ ਹਾਥੀ ਦੰਦ ਬੈਨ ਹੋ ਗਿਆ ਗਵਰਨਮੈਂਟ ਵੱਲੋਂ ਨਾ ਫਿਰ ਲਾਉਣਾ ਪੈਂਦਾ ਫਿਰ ਹੁਣ ਅੱਜ ਕੱਲ੍ਹ ਇਹ ਜਿਹੜੇ ਪਲਾਸਟਿਕ ਦੇ ਹੁੰਦੇ ਪਲਾਸਟਿਕ ਜਾਂ ਬੋਨ ਕੈਮਲ ਬੋਨ। ਅੱਛਾ ਪਲਾਸਟਿਕ ਜਾਂ ਕੈਮਲ ਬੋਨ ਕੈਮਲ ਬੋਨ ਅੱਛਾ ਅੱਛਾ ਇਹ ਭਰਦੇ ਆ। ਹਾਂਜੀ ਹਾਂਜੀ ਪਰ 95% ਦਾ ਪਲਾਸਟਿਕ ਚੱਲਦਾ 95 ਇਹ ਕਾਰੀਗਰ ਫਿਰ ਕਿੱਥੋਂ ਲੈਂਦੇ ਹੈਗੇ ਕਿੱਥੇ ਕਾਰੀਗਰ ਹੈਗੇ ਆ ਜਿਹੜੇ? ਕਾਰੀਗਰ ਬਸ ਪੁਰਾਣੇ ਹੀ ਆ ਜੀ ਸਾਰੇ ਜਿੰਨੇ ਵੀ ਹੈਗੇ ਆ ਕੰਮ ਕਰਦੇ ਆ। ਨਹੀਂ ਇੱਥੇ ਆਪ ਰੈਗੂਲਰ ਰੱਖੇ ਹੋ ਕੋਈ ਠੇਕੇ ਠੁੱਕੇ ਦੇ? ਪਿੰਡਾਂ 'ਚ ਵੀ ਸਾਡੇ ਕੰਮ ਕਰਦੇ ਆ ਰੈਗੂਲਰ ਵੀ ਹੈਗੇ ਆ। ਅੱਛਾ ਅੱਛਾ ਦਰਸ਼ਕੋ ਇਹ ਕੈਮਲ ਬੋਨ ਦਾ ਕੰਮ ਆ ਬੈਲਜੀਅਮ ਭੇਜਣਾ ਹੈ ਕੈਮਲ ਬੋਨ। ਅੱਛਾ ਇਹ ਬੈਲਜੀਅਮ ਕਹਿੰਦੇ ਬੈਲਜੀਅਮ ਦਾ ਆਰਡਰ ਆ। ਇਹ ਬੋਨ ਵਾਲੇ ਕੰਮ 'ਚ ਸਫਾਈ ਜ਼ਿਆਦਾ ਆਉਂਦੀ ਹੈ ਜੀ? ਨਹੀਂ ਮਿਹਨਤ ਜ਼ਿਆਦਾ ਆਉਂਦੀ ਹੈ। ਅੱਛਾ ਮਿਹਨਤ ਜ਼ਿਆਦਾ ਆਉਂਦੀ ਹੈ ਆਹ ਵੀ ਬੋਨ ਵਾਲਾ ਹੀ ਆ। ਬਹੁਤ ਅੱਛਾ ਕੰਮ ਆ। ਹਾਂਜੀ ਹਾਂਜੀ ਦਰਸ਼ਕੋ ਇਹ ਬੋਨ ਇਨਲੇ ਦਾ ਕੰਮ ਹੋ ਰਿਹਾ ਹੈ। ਇਸ ਤਰ੍ਹਾਂ ਜਿਹੜੇ ਪਹਿਲਾਂ ਪੂਰੇ ਇਹ ਬਣਾ ਲੈਂਦੇ ਹੈਗੇ ਫਿਰ ਪੂਰਾ ਪੀਸ ਬਣਾ ਕੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ
ਬਹੁਤ ਮਿਹਨਤ ਦਾ ਕੰਮ ਆ। ਜੇ ਕੋਈ ਵੱਧ ਕੱਟ ਕੱਟ ਜਾਂਦਾ ਫਿਰ ਕੀ ਕਰਦੇ ਹੋ? ਕੱਟ ਕੇ ਓਨਾ ਹੀ ਬਣਾਉਣਾ ਪੈਂਦਾ, ਕਰਨਾ ਪੈਂਦਾ ਜੀ। ਇਹ ਤਾਂ ਕਾਰੀਗਰੀ ਹੈ, ਬਹੁਤ ਵਧੀਆ। ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ? ਮੇਰਾ ਨਾਮ ਅਨਿਲ ਪਲਾਹਾ ਜੀ। ਅਨਿਲ ਪਲਾਹਾ, ਇਹ ਸ਼ੋਰੂਮ ਤਾਂ ਅਨਿਲ ਜੀ ਤੁਹਾਡਾ ਬਹੁਤ ਵਧੀਆ ਭਾਈ ਸਾਹਿਬ ਨੇ ਦਿਖਾਇਆ। ਹਾਂਜੀ, ਅਤੇ ਇਹ ਗਾਹਕੀ ਬੜੀ ਘੱਟ ਆ, ਕੀ ਗੱਲ ਖਾਲੀ ਖਾਲੀ ਹੈ? ਬੇਸਿਕਲੀ ਇੱਦਾਂ ਜੀ, ਐਕਚੁਲੀ ਸਾਡਾ ਸਭ ਤੋਂ ਜ਼ਿਆਦਾ ਅਫੈਕਟਡ ਹੋਇਆ ਕੋਵਿਡ ਦੇ ਨਾਲ, ਚੱਕਰ ਕੋਵਿਡ ਕਰਕੇ। ਹਾਂਜੀ, ਉਸ ਤੋਂ ਪਹਿਲਾਂ ਵੀ ਥੋੜ੍ਹਾ ਸਲੋਅ ਸੀਗਾ, ਉਸ ਤੋਂ ਬਿਲਕੁਲ ਹੀ ਜ਼ਿਆਦਾ ਸੀਗਾ, ਸਾਡਾ ਟੋਟਲ ਮਤਲਬ ਕਿ ਮਾਈਨਸ ਦੇ ਵਿੱਚ ਜਾ ਰਿਹਾ। ਐੱਨ ਆਰ ਈ ਸਾਡਾ ਜਿਹੜਾ ਮੇਨ ਕਸਟਮਰ ਹੈਗਾ, ਹਾਂਜੀ, ਐੱਨ ਆਰ ਈ ਵੈਸ ਨਹੀਂ ਆ ਰਿਹਾ, ਐਰੋਪਲੇਨ ਬੰਦ ਹੈਗੇ ਆ, ਜਿੰਨੇ ਵੀ ਹੈਗੇ, ਜਿੰਨੇ ਵੀ ਐੱਨ ਆਰ ਈ ਆਉਂਦੇ ਆ, ਲੋਕਲ ਵੀ ਹੈ ਨੇ, ਬਾਹਰੋਂ ਵੀ ਹੈ ਨੇ। ਸਾਡੀ ਜਿਹੜੀ ਮਾਰਕੀਟ ਹੈਗੀ ਆ ਇੰਡੀਆ ਦੇ ਵਿੱਚ, ਉਹ ਵੀ ਮੈਟਰੋਪੋਲੀਟਨ ਸਿਟੀਜ਼ ਹੈਗੇ ਆ ਜਿੰਨੇ, ਉਹ ਟੋਟਲ ਬੰਦ ਹੈਗੇ ਆ, ਜਿੱਦਾਂ ਜੈਪੁਰ, ਜੋਧਪੁਰ, ਉਦੈਪੁਰ, ਬੰਬਈ, ਮਦਰਾਸ, ਬੈਂਗਲੌਰ, ਹੈਦਰਾਬਾਦ, ਇੱਥੇ ਵੀ ਕੋਈ ਟੂਰਿਸਟ ਨਹੀਂ ਆ ਰਿਹਾ। ਇਸ ਲਈ ਸਾਡਾ ਇਸ ਵੇਲੇ ਬਹੁਤ ਅਸੀਂ ਪ੍ਰੋਬਲਮ ਦੇ ਵਿੱਚ ਹੈਗੇ ਹਾਂ ਕਿ ਅਸੀਂ ਈਵਨ ਦੈਨ ਕਿ ਕਾਰੀਗਰਾਂ ਨੂੰ ਕੰਮ ਦੇਣ ਦੀ ਵੀ ਸਮੱਸਿਆ ਹੈ ਕਿ ਉਹਨਾਂ ਕੋਲ ਕੀ ਬਣਾਈਏ। ਸਟੋਕ ਸਾਡੇ ਕੋਲ ਇੰਨਾ ਹੈਗਾ, ਇਸ ਵੇਲੇ ਇਨਫ ਸਟੋਕ ਹੈਗਾ। ਹਾਂ, ਮੈਂ ਦੇਖੇ ਤੁਹਾਡੇ ਤਿੰਨ ਉੱਪਰ ਫਲੋਰ ਆ ਭਰੇ ਪਏ ਆ, ਔਰ ਕੰਮ ਵੀ ਸੋਹਣਾ ਕੁਆਲਿਟੀ ਵਾਲਾ। ਇੱਕ ਸਾਡਾ ਘਰ ਵੀ ਆਪਣਾ ਰੱਖਿਆ ਹੁੰਦਾ ਸਟੋਕ ਅਸੀਂ ਥੋੜ੍ਹਾ ਬਹੁਤਾ, ਹਾਂਜੀ, ਲੱਕੜੀ ਦਾ। ਬਸ ਕੀ ਕਰੀਏ ਹੁਣ, ਇਸ ਵੇਲੇ ਬੜੀ ਜ਼ਿਆਦਾ ਸਮੱਸਿਆ ਹੈ ਇਸ ਚੀਜ਼ ਦੀ। ਹਾਂਜੀ, ਤਾਂ ਇਹਨੂੰ ਮੇਨਟੇਨ ਕਰੀਏ ਤਾਂ ਕਿੱਦਾਂ ਅਸੀਂ ਅੱਗੇ ਸਰਵਾਈਵ ਕਰਾਂਗੇ? ਇੱਕ ਜੀ ਐੱਸ ਟੀ ਜਦੋਂ ਦੀ ਮੋਦੀ ਗੌਰਮੈਂਟ ਆਈ ਹੈਗੀ ਹੈ, ਕਹਿੰਦੇ ਇਹ 'ਤੇ ਵੀ 12% ਲੱਗ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹ ਤਾਂ ਬਹੁਤ ਮਾੜਾ ਕੰਮ ਹੋਇਆ ਜੀ, ਇਹ ਜਿਹੜਾ ਹੈਂਡ ਕਰਾਫਟ ਹੈਗਾ ਇਹ ਤਾਂ ਪਹਿਲਾਂ ਐਕਸਪੈਂਸਿਵ ਹੁੰਦਾ, ਬਣੀ ਹੁੰਦੀ ਹੈ, ਪਹਿਲਾਂ ਟੈਕਸ ਫਰੀ ਸੀਗਾ, ਫਿਰ ਟੈਕਸ ਉੱਪਰ ਲੱਗ ਗਿਆ, ਚੀਜ਼ ਦੀ ਕੋਸਟ ਵੱਧ ਗਈ, ਕੋਸਟ ਵਧਣ ਨਾਲ ਸੇਲ ਅਫੈਕਟਡ ਹੋ ਗਈ। ਹੁਣ ਸੇਲ ਜਿਹੜੀ ਹੈਗੀ ਆ, ਪੈਸੇ ਪਹਿਲਾਂ ਅਫੈਕਟਡ ਸੀਗੀ, ਕੋਸਟ ਜਿਹੜੀ ਹੋਰ ਵਧਣ ਨਾਲ ਜ਼ਿਆਦਾ ਹੋ ਗਿਆ, ਕਸਟਮਰ ਦਾ ਉੱਦਾਂ ਨਹੀਂ ਪੇ ਕਰਦਾ ਕਿਸੇ ਚੀਜ਼ ਦਾ। ਹਾਂਜੀ ਹਾਂਜੀ, ਜੀ ਐੱਸ ਟੀ ਕੀ ਦੇਣਾ ਉਹਨੇ ਅੱਗੇ, ਉਹ ਸਾਨੂੰ ਅੱਛਾ ਵੀ ਦੇ ਸਕਦਾ। ਇਹ ਦੱਸਿਆ 1888-81 ਤੁਹਾਡੇ ਬਜ਼ੁਰਗਾਂ ਨੇ ਜਿਹੜੇ ਉਹਨਾਂ ਨੂੰ ਇਨਾਮ ਵਗੈਰਾ ਸਰਟੀਫਿਕੇਟ ਮਿਲੇ ਹੈਗੇ? ਹਾਂਜੀ ਹਾਂਜੀ, ਸਾਡੇ ਜਿਹੜੇ ਫੋਰੀ ਫਾਦਰ ਆਇਆ ਨਾ, ਸਾਡੇ ਗ੍ਰੈਂਡ ਫਾਦਰ ਤੋਂ ਅੱਗੇ ਸਾਡੇ ਫੋਰੀ ਫਾਦਰ ਸੀਗੇ, ਉਹਨਾਂ ਨੇ ਕਾਰਡ ਕੀਤਾ ਸੀਗਾ ਇਹ। ਹਾਂਜੀ, 1880 ਦੇ ਵਿੱਚ ਉਦੋਂ ਉਹਨਾਂ ਨੇ ਪਾਰਟੀਸਪੇਟ ਕੀਤਾ ਸੀਗਾ ਐਗਜੀਬਿਸ਼ਨ ਦੇ ਵਿੱਚ। ਹਾਂਜੀ, ਉਦੋਂ ਬ੍ਰਿਟਿਸ਼ ਰੂਲਰ ਸੀਗੇ ਇੱਥੇ ਸਾਡੇ। ਹਾਂਜੀ, ਉਹਨਾਂ ਦਾ ਰਾਜ ਸੀਗਾ ਅਤੇ ਉਹਨਾਂ ਨੇ 80 ਤਾਂ ਦਾ ਸਮਾਨ ਬਣਾਇਆ ਸੀ। ਸਾਡੇ ਜਿਹੜੇ ਗ੍ਰੈਂਡ ਫਾਦਰ ਸੀਗੇ ਉਹ 80 ਕੰਮ ਕਰਦੇ ਸੀਗੇ, ਉਹਨਾਂ ਨੂੰ ਉਸ ਟਾਈਮ ਦੇ ਵਿੱਚ ਬਹੁਤ ਅੱਛਾ ਬੈਸਟ ਅਵਾਰਡ ਸੀਗਾ ਉਹਨਾਂ ਦਾ। ਹਾਂਜੀ, ਜਿਹੜਾ ਮਤਲਬ ਕਿ ਬ੍ਰਿਟਿਸ਼ ਗੌਰਮੈਂਟ ਨੇ ਦਿੱਤਾ, ਸਾਡੇ ਕੋਲ ਸਰਟੀਫਿਕੇਟ ਵੀ ਹੈਗਾ। ਹਾਂਜੀ, ਲਾਈਵ ਹੈਗਾ। ਹਾਂਜੀ, ਉਸ ਤੋਂ ਬਾਅਦ ਫਿਰ ਇੱਕ ਐਗਜੀਬਿਸ਼ਨ ਲੱਗੀ ਸੀਗੀ ਮੈਲਬੋਰਨ ਆਸਟ੍ਰੇਲੀਆ ਦੇ ਵਿੱਚ। ਹਾਂਜੀ ਹਾਂਜੀ, ਉੱਥੇ ਵੀ ਪਾਰਟੀਸਪੇਟ ਕੀਤਾ ਸੀਗਾ। ਹਾਂਜੀ, ਉੱਥੋਂ ਵੀ ਉਹਨਾਂ ਨੂੰ ਬਹੁਤ ਅੱਛਾ ਬੈਸਟ ਅਵਾਰਡ ਮਿਲਿਆ ਸੀਗਾ ਆਸਟ੍ਰੇਲੀਆ ਦਾ। ਹਾਂਜੀ ਹਾਂਜੀ, ਫਿਰ ਇੰਦਰਾ ਗਾਂਧੀ ਨੇ ਸਾਨੂੰ ਦਿੱਤਾ 1971। ਅੱਛਾ, ਇੰਦਰਾ ਗਾਂਧੀ ਨੇ ਵੀ ਦਿੱਤਾ? ਅੱਛਾ, ਬੀਬੀ ਗ੍ਰੀਨ ਨੇ ਤਾਂ 1973 ਦੇ ਵਿੱਚ। ਹਾਂਜੀ, ਉਹ ਵੀ ਸਪੈਸ਼ਲ ਅਵਾਰਡ ਹੁੰਦੇ ਆ, ਨੈਸ਼ਨਲ ਅਵਾਰਡ ਹੁੰਦੇ ਆ। ਵੈਰੀ ਗੁੱਡ, ਅਤੇ ਇਸ ਕਰਕੇ ਸਾਡਾ ਤਾਂ ਹੁਣ ਇਸ ਵੇਲੇ ਜਿਹੜਾ ਅੱਗੇ ਸਿਸਟਮ ਅੱਗੇ ਤੋਂ ਅੱਗੇ ਸਾਡੇ ਮੇਬੀ ਨੈਕਸਟ ਜਨਰੇਸ਼ਨ ਦੇ ਵਿੱਚ ਪ੍ਰੋਬਲਮ ਇਹ ਹੋਵੇ ਕਿ ਅੱਗੇ ਜਦ ਬਾਕੀ ਪ੍ਰੋਫਿਟ ਹੀ ਨਹੀਂ ਹੋਣਾ ਕਿਸੇ ਕੰਮ ਦਾ, ਸਾਡੀ ਤਾਂ ਤੱਕ ਹੈਗਾ ਤਾਂ ਅਸੀਂ ਦੋ ਬ੍ਰਦਰਸ ਦੇ ਕੰਮ ਕਰਦੇ ਹਾਂ, ਅਸੀਂ ਸਰਵਾਈਵ ਬੜਾ ਔਖਾ ਮੁਸ਼ਕਲ ਕਰਦੇ ਹਾਂ ਕਿਸੇ। ਇਹ ਹੁਣ 6-7 ਮਹੀਨੇ 'ਚੋਂ ਘੱਟਾ ਹੀ ਘੱਟਾ ਫਿਰ ਚੱਲ, ਬਹੁਤ ਜ਼ਿਆਦਾ ਜੀ, ਅਤੇ 7 ਮਹੀਨੇ ਤਾਂ ਘੱਟਾ, ਅੱਗੇ ਪ੍ਰਡਿਕਸ਼ਨ ਕੁਛ ਨਹੀਂ ਨਾ, ਭਵਿੱਖਬਾਣੀ ਕੁਛ ਨਹੀਂ ਹੈਗੀ ਕਿੰਨਾ ਟਾਈਮ ਰਹਿਣਾ। ਅਜੇ ਵੀ ਹੁਣ ਸਰਦੀ ਆ ਰਹੀ, ਰਿਸਕੀ ਕੰਮ ਲੱਗਦਾ ਹੈ ਨਾ, ਇਹਨਾਂ ਦਿਨਾਂ 'ਚ ਅਸੀਂ ਪੂਰਾ ਸਾਡਾ ਪੀਕ ਸੀਜ਼ਨ ਹੁੰਦਾ, ਅਸੀਂ ਤਾਂ ਇਸ ਵੇਲੇ ਅਸੀਂ ਬਿਲਕੁਲ ਵਿਹਲੇ ਹਾਂ। ਬਿਲਕੁਲ ਵਿਹਲੇ ਹਾਂ, ਸੈਂਪਲ ਸੁੰਪਲ ਬਣਾਏ ਆ, ਇੱਕ ਦੋ ਪਾਰਟੀਆਂ ਦੇ ਬਸ, ਉਹ ਪਤਾ ਨਹੀਂ ਅਪਰੂਵ ਹੁੰਦੇ ਕਿ ਨਹੀਂ ਹੁੰਦੇ, ਕਿਉਂਕਿ ਮੈਨੂਅਲ ਕੰਮ ਆ ਨਾ, ਮਤਲਬ ਮਿਹਨਤ ਬਹੁਤ ਆਉਂਦੀ ਹੈ। ਕਾਰੀਗਰ ਸਾਡੇ ਕੁਛ ਚੱਲ ਵੀ ਗਏ ਆ ਸਿਲਾਈਆਂ ਦੇ ਵਿੱਚੋਂ, ਕੰਮ ਛੱਡ ਕੇ ਵੀ ਚੱਲ ਗਏ ਆ। ਚਲੋ, ਲੈਟ ਅਸ ਹੋਪ ਆਫ ਦੀ ਬੈਸਟ, ਕਰੋ, ਕੰਮ ਤੁਹਾਡਾ ਬਹੁਤ ਅੱਛਾ ਹੈ। ਥੈਂਕ ਯੂ ਵੈਰੀ ਮੱਚ, ਥੈਂਕ ਯੂ। ਪੁਰਾਣਾ ਜੀ ਹੁਸ਼ਿਆਰਪੁਰ ਦਾ ਸਭ ਤੋਂ ਓਲਡੈਸਟ ਇਹ ਆ, ਬਾਕੀ ਇਸ ਵੇਲੇ ਜੇ ਤੁਸੀਂ ਕਹੋ ਪੰਜਾਬ ਦਾ ਸਭ ਤੋਂ ਬੈਸਟ ਹੈਂਡੀਕ੍ਰਾਫਟ ਇਹ ਹੁੰਦਾ। ਹਾਂ, ਮੇਰੇ ਖਿਆਲ ਕਿਤੇ ਵੀ ਇੰਡੀਆ ਵਿੱਚ ਕਿਤੇ ਵੀ ਇਹ ਕੰਮ ਨਹੀਂ ਹੁੰਦਾ, ਇਸ ਕੁਆਲਿਟੀ ਦਾ, ਮਤਲਬ ਜਿਹੜਾ ਸਾਡੀ ਕੁਆਲਿਟੀ ਪ੍ਰੋਡਕਟ ਆ ਨਾ, ਇਹ ਸਾਡੇ ਇੰਡੀਆ ਵਿੱਚ ਨਹੀਂ, ਸਾਡੀ ਸੇਲ ਕਾਫੀ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਇੰਡੀਆ ਸੇਲ ਹੈਗੀ ਆ ਜਦੋਂ ਪ੍ਰੋਪਰ ਜਦੋਂ ਨੋਰਮਲ ਸੀਜ਼ਨ 'ਚ। ਹਾਂਜੀ, ਟੂਰਿਜ਼ਮ ਬੰਦ, ਲੋਕਲ ਬੰਦ, ਲੋਕਾਂ ਦੀ ਪਰਚੇਜ਼ਿੰਗ ਪਾਵਰ ਖਤਮ ਹੋ ਗਈ। ਇਹ ਸਰਕਾਰਾਂ ਨੇ ਨਹੀਂ ਬਾਂਹ ਬੂਹ ਫੜੀ ਸਾਡੀ? ਸਾਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ ਜੀ, ਕੁਛ ਵੀ ਨਹੀਂ ਪੁੱਛਿਆ ਵੀ ਨਹੀਂ ਤਾਂ ਕਦੇ। ਈਵਨ ਦੈਨ ਸਾਡਾ ਕੇਸ ਫਿਕਸ ਕਰ ਦਿੱਤਾ ਪਿਛਲਾ ਸੇਲ ਟੈਕਸ ਦਾ ਉਹਨਾਂ ਨੇ, ਸਾਡੇ ਕੋਲ ਉਲਟੇ ਪੈਸੇ ਦੇਣੇ ਪੈ ਗਏ ਕਈ ਵਾਰੀ, ਸਾਡੇ ਕੋਲ ਫਾਰਮ ਵਗੈਰਾ ਨਹੀਂ ਹੁੰਦਾ, ਸੀ ਫਾਰਮ ਵਗੈਰਾ, ਉਹ ਉਲਟੇ ਪਰੇਸ਼ਾਨ ਕੀਤਾ ਸਾਨੂੰ, ਦੇਣਾ ਪੈ ਕੀ ਹੈ। ਬੈਂਕ ਵਾਲਿਆਂ ਨੇ ਕੋਈ ਸਾਨੂੰ ਫੈਸਿਲਿਟੀ ਨਹੀਂ ਦਿੱਤੀ, ਨਹੀਂ ਉਹ ਤਾਂ ਨਿਰਮਲਾ ਸੀਤਾਰਮਨ ਕਹਿੰਦੇ ਸੀ 1,00,000 ਕਰੋੜ ਦਾ ਬੈਂਕਾਂ ਨੂੰ ਇਹਨਾਂ ਨੇ ਦੇ ਕੇ, 10 ਰੁਪਏ ਵੀ ਨਹੀਂ ਮਿਲੇ ਜੀ ਕਰੋੜ ਦਾ, ਪੁੱਛਣ ਵੀ ਨਹੀਂ ਕੋਈ ਆਇਆ ਇੰਡਸਟਰੀ।
ਸਾਨੂੰ ਨਹੀਂ ਕਿਸੇ ਨੇ ਪੁੱਛਿਆ ਜੀ ਮੰਗ ਨਾ ਸੈਂਟਰ ਨੇ ਨਾ ਸਟੇਟ ਨੇ ਨਾ ਲੋਕਲ ਇੱਥੇ ਕਿਸੇ ਨੇ ਕਦੀ ਆਖੇ ਬਰੋਜੇ ਨਹੀਂ ਕੀਤਾ ਜੀ ਤੁਸੀਂ ਕਿੱਦਾਂ ਕਰ ਰਹੇ ਹੋ ਕਿੰਨੇ ਇਹ ਤਾਂ ਭਵਿੱਖ ਹੀ ਆ ਫਿਰ ਅਗਾਂਹ ਤਾਂ ਇਹ ਕੰਮ ਘੱਟਦਾ ਰਹੇਗਾ ਹਾਂਜੀ ਘੱਟਦਾ ਰਹੇਗਾ ਕਿਸੇ ਟਾਈਮ ਦੇ ਵਿੱਚ ਇਹਦੀ ਸੈਚੂਰੇਸ਼ਨ ਸਟੇਟ 'ਤੇ ਆ ਗਏ ਮਤਲਬ ਮੇ ਬੀ ਸਟੋਪ ਹੀ ਹੋ ਜੂਗਾ ਐਕਚੁਲੀ ਬੰਦੇ ਨੂੰ ਉਹਨੇ ਤਾਂ ਮਤਲਬ ਮਿਲਣੇ ਚਾਹੀਦੇ ਨਾ ਜਿੰਨਾ ਉਹਨੇ ਇਨਵੈਸਟ ਕੀਤਾ ਆ ਜੇ ਮਤਲਬ ਨਹੀਂ ਮਿਲੂਗਾ ਤਾਂ ਨੈਚੁਰਲੀ ਵੀ ਬੰਦਾ ਫਿਰ ਚਲੋ ਆਪਣਾ ਸਾਡੇ ਤੱਕ ਤਾਂ ਹੈਗਾ ਚੁਆਇਸ ਅੱਗੇ ਨਹੀਂ ਹੁੰਦੀ ਅੱਛਾ ਇੱਕ ਹੋਰ ਸ਼ੋਰੂਮ ਵਿੱਚ ਅਸੀਂ ਆਏ ਹੈਗੇ ਹਾਂ ਇੱਥੇ ਵੀ ਬਹੁਤ ਸੋਹਣਾ ਕੰਮ ਕਰ ਹੈਗਾ ਹਾਂਜੀ ਭਾਈ ਸਾਹਿਬ ਕੀ ਨਾਂ ਤੁਹਾਡਾ ਗਣੇਸ਼ ਜੀ ਕੀ ਹਾਲ ਚਾਲ ਬੜਾ ਖਾਲੀ ਖਾਲੀ ਲੱਗਦਾ ਸਾਰਾ ਸ਼ੋਰੂਮ ਖਾਲੀ ਹੈ ਸਾਰੇ ਪਏ ਡੱਬੀ ਬਾਜ਼ਾਰ ਦੇ ਕਸਟਮਰ ਅੱਜ ਜਿਹਾ ਜਦੋਂ ਦਾ ਆਪਣਾ COVID-19 ਸਟਾਰਟ ਹੋਇਆ ਉਸ ਤੋਂ ਬਾਅਦ ਮਾਰਕੀਟ ਕਸਟਮਰ ਜਿਹੜਾ ਇਹ ਕੰਮ ਹੈਗਾ ਇਹ ਕਾਫੀ ਇਹਨੂੰ ਨੁਕਸਾਨ ਪਹੁੰਚਿਆ ਔਰ ਅੱਜ ਕੱਲ੍ਹ ਕੰਮ ਚੱਲ ਰਿਹਾ ਅੱਜ ਹੀ ਇੱਦਾਂ ਦਾ ਠੰਡਾ ਦਿਨ ਹੈ ਕਿ ਲਗਭਗ ਰੋਜ਼ ਹੀ ਇੱਦਾਂ ਇਹ ਇੱਦਾਂ ਹੀ ਹੁੰਦਾ ਜੀ ਬਿਲਕੁਲ ਇੱਦਾਂ ਹੁੰਦਾ ਕੋਈ ਕਸਟਮਰ ਆਜ ਨਹੀਂ ਆ ਰਿਹਾ ਕਿਉਂਕਿ ਕਿਸੇ ਕਸਟਮਰ ਦੇ ਸਮਾਨ ਜਿਹੜਾ ਹੈਗਾ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਪਈ ਹੈ ਇਹ ਤਾਂ ਇਸ ਕੰਮ ਦਾ ਥੋੜ੍ਹਾ ਜਿਹਾ ਜ਼ਿਆਦਾ ਮੁਸ਼ਕਲ ਹੋ ਰਿਹਾ ਇਹ ਕਦੋਂ ਕਦੋਂ ਸ਼ੋਰੂਮ ਖੋਲ੍ਹਿਆ ਸੀ ਤੁਸੀਂ ਇਹ ਮੇਰੇ ਗ੍ਰੇਟ ਗ੍ਰੈਂਡ ਫਾਦਰ ਨੇ ਖੋਲ੍ਹਿਆ ਸੀ ਜੀ 1855 'ਚ ਫਿਰ ਉਸ ਤੋਂ ਬਾਅਦ ਮੇਰੇ ਡੇਢ ਪੌਣੇ 200 ਸਾਲ ਹਾਂਜੀ ਡੇਢ ਪੌਣੇ 200 ਸਾਲ ਹੋ ਗਏ ਸਾਡੀ ਇਸ ਫਰਮ ਨੂੰ ਚੱਲਦੇ ਆ ਪਿੱਛੇ ਸਾਡੀ ਮੈਨੂਫੈਕਚਰਿੰਗ ਹੁੰਦੀ ਹੈ ਮੈਨੂਫੈਕਚਰਿੰਗ ਦੇ ਵਿੱਚ ਮੇਰੇ ਕੋਲ 8-9 ਬੰਦੇ ਕੰਮ ਕਰਦੇ ਆ ਅਜੇ ਵੀ ਕਰਦੇ ਅਜੇ ਹੁਣ ਵੀ ਕਰ ਰਹੇ ਆ ਅੱਛਾ ਐਸੇ ਕੰਪਲੈਕਸ ਦੇ ਵਿੱਚ ਨਹੀਂ ਥੋੜ੍ਹਾ ਜਿਹਾ ਇਹਦੇ ਪਿੱਛੇ ਕੰਪਲੈਕਸ ਅੱਛਾ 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 ਕੀ ਬਣਾਉਂਦੇ ਹੋ ਅਸੀਂ ਛੋਟੀਆਂ ਜੂਲਰੀ ਬਾਕਸ ਹਾਂਜੀ ਟਿਸ਼ੂ ਬਾਕਸ ਹਾਂਜੀ ਛੋਟੇ ਟੇਬਲਸ ਹਾਂਜੀ ਸਕਰੀਨਸ ਬੈਂਗਲ ਸਟੈਂਡ ਚੱਕਲੇ ਬੇਲਣੇ ਐਲੀਫੈਂਟਸ ਵਾਲ ਪਲੇਟਸ ਛੋਟੀਆਂ ਚਰਖਾ ਚਾਟੀ ਸੈੱਟ ਮਿਰਰਸ ਬਹੁਤ ਕੁਛ ਬਣਾਉਂਦੇ ਹਾਂ ਤਾਂ ਦਰਸ਼ਕੋ ਇਹਨਾਂ ਦਾ ਵੀ ਕਾਫੀ ਕੁਆਲਿਟੀ ਵਾਲਾ ਲੱਗਦਾ ਹੈਗਾ ਇਹ ਦੇਖ ਰਹੇ ਹੋ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ ਕੀ ਸੁਝਾਅ ਦੇਣਾ ਚਾਹੁੰਦੇ ਕੁਛ ਹੈਲਪਫੁੱਲ ਕਿਵੇਂ ਕਰੇ ਤੁਹਾਡੀ ਇੱਕ ਤਾਂ GST ਦੀ ਤੁਹਾਡੇ ਸਾਥੀਆਂ ਨੇ ਦੱਸੀ ਪ੍ਰੋਬਲਮ ਸਰਕਾਰ ਸਭ ਤੋਂ ਪਹਿਲਾਂ ਤਾਂ ਸਾਡੇ ਸਾਨੂੰ ਇੰਡਸਟਰੀ ਦੇ ਵਿੱਚ ਨਾ ਜਿਹੜਾ ਗੌਰਮੈਂਟ ਇਸ ਮਸ਼ੀਨਰੀ ਔਰ ਸੀਜ਼ਨਿੰਗ ਵੁੱਡ ਦਾ ਇੱਕ ਪਲਾਂਟ ਲਾ ਕੇ ਦੇਵੇ ਮਸ਼ੀਨਰੀ ਅਤੇ ਵੁੱਡ ਸੀਜ਼ਨਿੰਗ ਇੱਥੇ ਵੁੱਡ ਸੀਜ਼ਨਿੰਗ ਦਾ ਕੋਈ ਪਲਾਂਟ ਨਹੀਂ ਕੋਈ ਪਲਾਂਟ ਨਹੀਂ ਕਰਤਾਰਪੁਰ ਫਰਨੀਚਰ ਮਾਰਕੀਟ ਉੱਥੇ ਤਾਂ ਗੌਰਮੈਂਟ ਨੇ ਲਾਇਆ ਵੁੱਡ ਸੀਜ਼ਨਿੰਗ ਦਾ ਪਲਾਂਟ ਹੁਸ਼ਿਆਰਪੁਰ ਕੋਈ ਵੁੱਡ ਸੀਜ਼ਨਿੰਗ ਦਾ ਪਲਾਂਟ ਨਹੀਂ ਹੈਗਾ ਇਹ ਇੱਥੇ ਤੁਹਾਡੇ MP ਰਹੇ ਆ ਆਪਣੇ BJP ਦੇ MP ਰਹੇ ਆ ਅਵਿਨਾਸ਼ ਰਾਏ ਖੰਨੇ ਸਾਂਪਲਾ ਸਾਹਿਬ ਉਹਨਾਂ ਨੂੰ ਨਹੀਂ ਕਿਹਾ ਤੁਸੀਂ ਲਾਉਣੇ ਉਹਨਾਂ ਨੂੰ ਵੀ ਕਿਹਾ ਦੱਸਿਆ ਸੀ ਉਹਨਾਂ ਨੂੰ ਕਿ ਸੀਜ਼ਨਿੰਗ ਪਲਾਂਟ ਜਿਹੜਾ ਇੱਥੇ ਸਟੀਮ ਸੀਜ਼ਨਿੰਗ ਪਲਾਂਟ ਹੈ ਉਹ ਲਗਵਾ ਕੇ ਦਿਓ ਤਾਂ ਕਿ ਇਸ ਇੰਡਸਟਰੀ ਨੂੰ ਉਠਾਅ ਹੋਵੇ ਜਿੰਨਾ ਅੱਛੀ ਸੀਜ਼ਨਿੰਗ ਹੋਏਗੀ ਵੁੱਡ ਦੀ ਉੰਨੀ ਕੁਆਲਿਟੀ ਜ਼ਿਆਦਾ ਅੱਛੀ ਬਣਦੀ ਹੈ ਤਾਂ ਉੰਨੀ ਜ਼ਿਆਦਾ ਇਹਦੀ ਮਾਰਕੀਟਿੰਗ ਅਸੀਂ ਕਰ ਸਕਦੇ ਹਾਂ ਇਹ ਲੱਕੜੀ ਫਿਰ ਹਾਲ ਕਿਹੜੀ ਯੂਜ਼ ਕਰਦੇ ਹੋ ਕਿਵੇਂ ਸੀਜ਼ਨਿੰਗ ਕਰਦੇ ਹੋ ਸ਼ੀਸ਼ਮ ਵੁੱਡ ਦੀ ਲੱਕੜੀ ਯੂਜ਼ ਸ਼ੀਸ਼ਮ ਦੀ ਉਹ ਧੁੱਪੇ ਕੱਟ ਕੇ ਸੁਕਾ ਕੇ ਸੁਕਾਉਂਦੇ ਧੁੱਪੇ ਕੱਟ ਕੇ ਸੁਕਾ ਕੇ ਜਾਂ ਇੱਕ ਇੱਥੇ ਛੋਟਾ ਜਿਹਾ ਸੋਲਰ ਸੀਜ਼ਨਿੰਗ ਪਲਾਂਟ ਹੈਗਾ ਉਹ ਵੀ ਕਦੀ ਚੱਲਦਾ ਕਦੀ ਨਹੀਂ ਚੱਲਦਾ ਪ੍ਰੋਪਰਲੀ ਉਹ 3-4 ਮਹੀਨੇ ਲੱਗਦੇ ਪ੍ਰੋਪਰ ਸੀਜ਼ਨਿੰਗ ਹੋਣ ਵਾਸਤੇ ਉਹ ਤਾਂ ਬਹੁਤ ਲੰਬਾ ਟਾਈਮ ਹੈ ਫਿਰ ਜਿਹੜੀ ਵੁੱਡ ਸੀਜ਼ਨਿੰਗ ਹੈਗੀ ਆ ਸਟੀਮ ਸੀਜ਼ਨਿੰਗ ਹੁੰਦੀ ਹੈ ਉਹਦੇ ਵਿੱਚ ਸਿਰਫ 18-20 ਦਿਨ ਲੱਗਦੇ ਹੈ ਔਰ ਉਹ ਸਾਡੀ ਕੋਸਟ ਕਾਫੀ ਇੰਟਰਸਟ ਕੋਸਟ ਵੱਧ ਜਾਂਦੀ ਹੈ ਇੱਕ ਦੂਸਰਾ ਜਿਹੜਾ ਇਸ ਨੂੰ ਵੀ ਇੱਕ ਸ਼ੋਰਟੇਜ ਇੰਡਸਟਰੀ ਮੰਨ ਕੇ ਜਿਹੜਾ ਖਾਦੀ ਦੀ ਇੰਡਸਟਰੀ ਹੈ ਉਹਦਾ ਮੰਨ ਕੇ ਸਰਕਾਰ ਸਾਨੂੰ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਐਗਰੀਕਲਚਰ ਲਗਾਵੇ ਅਤੇ ਤਾਂ ਇਹ ਇੰਡਸਟਰੀ ਦੁਬਾਰਾ ਰਿਵਾਈਵ ਕਰ ਸਕਦੀ ਹੈ ਫਿਲਹਾਲ ਕਮਰਸ਼ੀਅਲ ਰੇਟ ਲੱਗਦਾ ਤੁਹਾਨੂੰ ਕਮਰਸ਼ੀਅਲ ਰੇਟ ਨਹੀਂ ਕਮਰਸ਼ੀਅਲ ਨਹੀਂ ਲੱਗਣਾ ਚਾਹੀਦਾ ਉਹ ਤਾਂ ਜਿਹੜਾ ਹੈਂਡੀਕ੍ਰਾਫਟ ਦਾ ਕੰਮ ਹੈ ਉਹ ਵਾਲਾ ਰੇਟ ਲੱਗਣਾ ਚਾਹੀਦਾ ਹਾਂ ਚਲੋ ਬਹੁਤ ਅੱਛੀਆਂ ਤੁਸੀਂ ਗੱਲਾਂ ਕਹੀਆਂ ਥੈਂਕ ਯੂ ਵੈਰੀ ਮੱਚ ਥੈਂਕ ਯੂ ਚਲੋ ਹੋਰ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਤੁਹਾਡਾ ਬਿਜ਼ਨਸ ਪਿਕਅਪ ਹੋਵੇ ਸਰਕਾਰ ਨੂੰ ਚਾਹੀਦਾ ਜੀ ਇੱਕ GST ਘਟਾਉਣ ਹੈਗੀ ਜੀ GST ਕਿੰਨੀ ਹੈ ਫਿਰ ਹਾਲ ਹੀ ਦੇ 12 ਜੀ 8 ਤਾਂ ਜ਼ਿਆਦਾ ਇਹ 4 ਕੁ ਚਾਹੀਦੀ ਨੋਰਮਲ 4 ਹੀ ਚਾਹੀਦੀ ਜੀ ਬਸ ਜੇ ਹੈਂਡੀਕ੍ਰਾਫਟ ਕਰਨੇ ਨਾ ਵੀ ਲੈਣ ਤਾਂ ਸਰਕਾਰ ਨੂੰ ਕੀ ਪਹਿਲਾਂ ਮਾਫ਼ੀ ਸੀ ਜੀ ਹੁਣ ਹੀ ਲੱਗੇ ਆ ਜੀ GST ਦੇ ਅੱਛਾ ਇਹ ਮਤਲਬ GST ਲੱਗਣ ਤੋਂ ਪਹਿਲਾਂ ਇਹ ਟੈਕਸ ਫਰੀ ਸੀ ਜੀ
ਇਹ ਤਾਂ ਮੋਦੀ ਸਾਹਿਬ ਨੇ ਘਾਟਾ ਪਾਤਾ ਤੁਹਾਨੂੰ। ਮੋਦੀ ਸਾਹਿਬ ਨੇ ਸਭ ਨੂੰ ਇੱਕ ਜਗ੍ਹਾ ਲਾਤਾ ਜੀ। ਵੋਟ ਮੋਦੀ ਸਾਹਿਬ ਨੂੰ ਪਾਈ ਸੀ ਕਿਸੇ ਹੋਰ? ਮੋਦੀ ਸਾਹਿਬ ਨੂੰ ਹੀ ਪਾਈ ਸੀ, ਘਾਟਾ ਪਾਤਾ ਜਿਹਨੂੰ ਵੋਟ ਪਾਈ ਸੀ। ਹੈ ਸਹੀ ਹੈ, ਅਗਾਂਹ ਕਿਹਨੂੰ ਬੋਲਣੀ ਵੋਟ? ਮੋਦੀ ਸਾਹਿਬ ਨੂੰ ਕਿਸੇ ਹੋਰ ਨੂੰ? ਪਾਵਾਂਗੇ ਮੋਦੀ ਸਾਹਿਬ ਨੂੰ ਜੀ, ਪਾਵਾਂਗੇ ਮੋਦੀ ਸਾਹਿਬ ਨੂੰ ਜੀ, ਪਾਵਾਂਗੇ ਮੋਦੀ ਸਾਹਿਬ ਨੂੰ, ਚਾਹੇ ਬਿਜ਼ਨਸ ਬੰਦ ਹੋ ਜਾਵੇ। ਹੈ ਨਹੀਂ ਨਹੀਂ ਬਿਜ਼ਨਸ ਨਹੀਂ, ਪਰਮਾਤਮਾ ਬੈਠੇ, ਪਰਮਾਤਮਾ ਹੈਗਾ ਜੀ। ਚਲੋ ਵਧੀਆ ਵਧੀਆ ਵਧੀਆ। ਦਰਸ਼ਕੋ ਆ ਦੇਖੋ ਤਾਜ ਮਹਿਲ ਦਾ ਕਿਆ ਬਾਤ ਹੈ, ਟੇਬਲ ਟੋਪ ਇਸ ਤਰ੍ਹਾਂ ਹੀ। ਆ ਜਿਹੜਾ ਚੈਸ ਵਾਲਾ ਹੈਗਾ ਬਹੁਤ ਵਧੀਆ। ਜ਼ਿਆਦਾ ਜੈਨ ਸਾਹਿਬ ਕਿਹੜੀਆਂ ਕਿੱਦਾਂ ਤਰ੍ਹਾਂ ਦੀਆਂ ਚੀਜ਼ਾਂ ਲੋਕ ਲੈਣਾ ਪਸੰਦ ਕਰਦੇ ਆ? ਐੱਨ ਆਰ ਆਈ ਜਾਂ ਇੱਦਾਂ ਸਰ, ਜੈਸੇ ਸੋਫਾ ਹੋਇਆ, ਡਾਇਨਿੰਗ ਟੇਬਲ ਹੋਇਆ, ਉਹ ਸਪੈਸ਼ਲ ਆਰਡਰ 'ਤੇ ਬਣਦਾ ਹੈਗਾ। ਅੱਛਾ, ਸੋਫਾ ਅਤੇ ਡਾਇਨਿੰਗ, ਉਹ ਕਿੰਨੇ ਕੁ ਦਾ ਪਏਗਾ? ਮਤਲਬ ਉਹ ਕੋਈ ਚਾਰ ਛੇ ਕੁਰਸੀਆਂ ਦਾ ਜਿਹੜਾ ਜੀ 48,000 ਰੁਪਏ ਦਾ ਜੀ। ਮੰਨ ਲਓ ਜੇ ਮੇਰਾ ਕੋਈ ਰਿਸ਼ਤੇਦਾਰ ਆ ਉਹ ਬਾਹਰ ਕਨੇਡਾ ਤੁਸੀਂ ਭੇਜਣਾ ਹੋਵੇ ਸਰ, ਉਹਦੀ ਸ਼ਿਪਮੈਂਟ ਜ਼ਿਆਦਾ ਲੱਗ ਜਾਂਦੀ ਹੈ, ਉਹ ਸ਼ਿਪਮੈਂਟ 'ਤੇ ਜਾਂਦਾ। ਅੱਛਾ, ਉਹ ਜਿਹੜਾ ਦੂਜਾ ਕੰਟੇਨਰ ਵਿੱਚ ਆਏਗਾ? ਕੰਟੇਨਰ 'ਚ ਜਾਏਗਾ। ਫਿਰ ਵੀ ਉਹ ਪਾ ਕੇ ਸਾਰਾ ਖਰਚਾ ਅਪਰੋਕਸੀਮੇਟਲੀ 30-40,000 ਰੁਪਇਆ ਨਹੀਂ ਲੱਗ ਜਾਂਦਾ ਜੀ, ਬਰਾਬਰ ਹੀ ਲੱਗ ਜਾਂਦਾ। ਅੱਛਾ, ਜੇ ਮੰਨ ਲਓ 40,000 ਹੈਗਾ, 40,000 80,000 ਬਾਹਰਲੇ ਦੇਸ਼ਾਂ ਵਿੱਚ ਮੈਂ ਦੇਖਿਆ, ਇੰਗਲੈਂਡ, ਕਨੇਡਾ, ਅਮਰੀਕਾ ਵਿੱਚ ਇੱਦਾਂ ਦੇ ਕੰਮ ਦੀ ਹੈਂਡੀਕ੍ਰਾਫਟ ਦੀ ਬਾਹਲ ਹੀ ਕਦਰ ਹੈ। ਬਹੁਤ ਅੱਛੀ ਹੈ ਜੀ, ਬਹੁਤ ਅੱਛੀ ਰਿਸਪੋਂਸ। ਉਧਰੋਂ ਮਾਰਕੀਟ ਕਿੰਨੀ ਕੁ ਹੈਗੀ ਤੁਹਾਡੀ? ਮੈਂ ਫਿਰ ਦੁਬਾਰਾ ਐਕਚੁਅਲੀ ਸਰ ਇੱਦਾਂ, ਉਹ ਆਰਡਰ ਦੇ ਦਿੰਦੇ 500 ਪੀਸ ਦਾ, ਸਾਰਾ ਮੈਨੂਅਲ ਕੰਮ ਹੈ। ਅੱਛਾ, ਅਤੇ ਸਾਡੇ ਕੋਲ ਸਪਲਾਈ ਨਹੀਂ ਹੋ ਪਾਉਂਦਾ ਇੰਨੀ ਕਈ ਵਾਰੀ ਤਾਂ। ਅੱਛਾ, ਹੁਣ ਵੀ ਆਰਡਰ ਪੈਂਡਿੰਗ ਹੈ? ਨਹੀਂ, ਆਰਡਰ ਹੈ ਹੀ ਨਹੀਂ ਹੁੰਦਾ। ਅੱਛਾ, ਹੁਣ ਤਾਂ ਪੂਰੇ ਵਰਲਡ 'ਚ ਕਰੋਨਾ ਨੇ ਖਤਮ ਕੀਤਾ ਹੈ। ਬਿਲਕੁਲ ਜੀ, ਬਿਲਕੁਲ, ਹੁਣ ਤਾਂ ਬਿਲਕੁਲ ਹੀ ਨਹੀਂ ਹੈਗਾ। ਦਰਸ਼ਕੋ, ਰਕੇਸ਼ ਕੁਮਾਰ ਜੀ ਦਾ ਸ਼ੋਰੂਮ ਹੈ, ਇਹਦੇ 'ਤੇ ਅਸੀਂ ਇਹਨਾਂ ਨਾਲ ਮੁਲਾਕਾਤ ਕਰਾਉਂਦੇ। ਰਕੇਸ਼ ਜੀ, ਬੜੇ ਤਰ੍ਹਾਂ ਦਾ ਸਮਾਨ ਰੱਖਿਆ ਹੈਗਾ ਤੁਸੀਂ, ਇਹ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕੀ ਕੀ ਹੈ? ਇਹ ਫਾਈਬਰ 'ਚ ਆਈਟਮ ਹੈ, ਫਾਈਬਰ 'ਚ ਮੂਰਤੀਆਂ ਵਗੈਰਾ, ਮੂਰਤੀਆਂ ਵਗੈਰਾ, ਹਾਂਜੀ, ਹਾਥੀ ਵਗੈਰਾ ਹੈਗੇ ਆ। ਇਹ ਰੋਜ਼ ਬੋਰਡ ਆ, ਹੈ ਇਹ ਕਿੱਥੋਂ ਮੰਗਾਉਂਦੇ ਹੋ? ਇਹ ਮਸ਼ਹੂਰ ਤੋਂ ਜੀ। ਓ ਅੱਛਾ, ਇਹ ਮਸ਼ਹੂਰ ਤੋਂ, ਕਰਨਾਟਕਾ ਤੋਂ। ਬਹੁਤ ਅੱਛਾ ਅੱਛਾ, ਸੋਹਣਾ ਸੋਹਣਾ ਸਮਾਨ ਆ। ਆਹ ਜਿਹੜਾ ਇਹ ਮਾਰਬਲ 'ਚ, ਮਾਰਬਲ ਦਾ ਵੀ ਸੋਹਣਾ ਕੰਮ ਕਰ। ਇਹ ਰਕੇਸ਼ ਜੀ ਕਿੱਥੋਂ ਮੰਗਾਉਂਦੇ ਹੋ? ਇਹ ਜੈਪੁਰ ਦਾ ਜੀ, ਸਾਰਾ ਆਗਰੇ। ਅੱਛਾ, ਜੈਪੁਰ ਆਗਰੇ ਦਾ, ਹਾਂ ਵਧੀਆ। ਅਤੇ ਅਗਲਾ ਇਹ ਵੀ ਲੱਕੜ ਦਾ ਹੀ ਹੈ? ਹਾਂਜੀ, ਲੱਕੜ, ਇੱਥੋਂ ਦਾ ਤਾਂ ਲੱਗਦਾ ਨਹੀਂ, ਕਿੱਥੋਂ ਦਾ? ਇਹ ਬਨਾਰਸ ਦਾ ਜੀ। ਇਹ ਬਨਾਰਸ ਦਾ, ਬਹੁਤ ਵਧੀਆ। ਅਤੇ ਹੈ ਅੱਛਾ, ਇਹ ਦਰਸ਼ਕੋ ਹੁਸ਼ਿਆਰਪੁਰ ਦੇ ਆ, ਤੁਸੀਂ ਦੇਖ ਲਓ, ਹਾਥੀ ਵੀ ਬੜੇ ਖੂਬਸੂਰਤ ਆ। ਉੱਪਰ ਵੀ ਦੇਖ ਲਓ ਹਾਥੀ, ਬੋਕਸ ਵੀ ਆ ਉੱਪਰ ਦੇਖ ਲਓ ਦਰਸ਼ਕੋ। ਹਾਥੀ ਇਹ ਹਾਥੀ ਕਿੰਨੇ ਕੁ ਤੁਹਾਡੇ ਵਿਕਦੇ ਹੈਗੇ ਆ? ਇਸ ਵੇਲੇ ਤਾਂ ਘੱਟ ਹੈ ਜੀ, ਬੋਕਸ। ਬਹੁਜਨ ਸਮਾਜ ਪਾਰਟੀ ਵਾਲੇ ਨਹੀਂ ਲੈ ਕੇ ਜਾਂਦੇ, ਉਹਨਾਂ ਦਾ ਤਾਂ ਸਿੰਬਲ ਆ, ਬਹੁਤ ਘੱਟ ਆ। ਹੈ ਇਸ ਵੇਲੇ ਬਹੁਤ ਘੱਟ ਆ। ਅੱਛਾ, ਚਲੋ। ਆ ਜਿਹੜੀਆਂ ਚੀਜ਼ਾਂ, ਨੈਪਕਿਨ ਸਟੈਂਡ ਆ, ਇਹ ਪੈਨ ਸਟੈਂਡ ਆ, ਹਾਂ ਨੈਪਕਿਨ ਸਟੈਂਡ, ਪੈਨ ਸਟੈਂਡ, ਇਹ ਬਹੁਤ ਟੇਬਲ ਮੈਟ, ਕੋਸਟਰ, ਹਾਂ ਕਾਰਨਰ ਆ, ਮੰਦਰ ਆ, ਕੋਰਨਰ ਇਹ ਸੋਹਣਾ ਹੈਗਾ। ਇਹ ਕੋਰਨਰ ਦੀ ਰਕੇਸ਼ ਕੀ ਕਿੰਨੀ ਕੀਮਤ ਹੁੰਦੀ ਹੈ? ਇਹ 3-3 ਸ਼ੈਲਫ ਹੈ, 2,250 ਦਾ। ਅੱਛਾ, 3 ਸ਼ੈਲਫਾਂ, ਜਿਹੜੀਆਂ 4 ਜਾਂ 5 ਵਾਲੀਆਂ ਹੁੰਦੀਆਂ, ਉਹ ਕੰਮ 'ਤੇ ਡਿਪੈਂਡ ਕਰਦਾ। ਅੱਛਾ, ਕੰਮ 'ਤੇ ਡਿਪੈਂਡ ਕਰਦਾ, ਚਲੋ ਅੱਗੇ ਚੱਲਦੇ ਹਾਂ। ਅੱਛਾ, ਪੇਂਟਿੰਗ ਬਹੁਤ ਅੱਛੀ ਹੈ, ਹਾਂਜੀ ਇੱਧਰ ਵੀ ਆਉਣੇ। ਆ ਪੇਂਟਿੰਗ ਆ ਜੀ, ਇਨਲੇ ਵਰਕ ਹੈ, ਇਨਲੇ ਵਰਕ, ਹਾਂ ਸੋਰੀ, ਇਨਲੇ ਵਰਕ, ਇਨਲੇ ਵਰਕ ਹੈ ਦਰਸ਼ਕੋ, ਇਹੋ ਦੇਖੋ, ਬਹੁਤ ਅੱਛਾ। ਕ੍ਰਿਸ਼ਨ ਜੀ, ਜੀਸਸ ਕ੍ਰਾਈਸਟ, ਬਾਬਾ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਇਹ ਕਿੱਥੋਂ ਦਾ ਰਕੇਸ਼ ਜੀ ਕੰਮ ਹੈ? ਲੋਕਲ ਆਰਟ ਹੈ ਸਾਰਾ। ਹੈ ਇਹ ਸਾਰਾ ਲੋਕਲ ਆਰਟ ਹੈ, ਵਾਈਟ ਇਨਲੇ ਦਾ। ਅੱਛਾ, ਇਹ ਵਾਈਟ ਇਨਲੇ ਦਾ ਲੋਕਲ ਹੈ। ਇਹ ਕਾਰੀਗਰ ਕਿੱਥੇ ਹੁੰਦੇ ਆ, ਕਿੱਥੋਂ ਕੰਮ ਕਰਾਉਂਦੇ? ਕਾਰੀਗਰ ਆਲੇ ਦੁਆਲੇ ਪਿੰਡਾਂ 'ਚ ਜੀ। ਆਲੇ ਦੁਆਲੇ ਪਿੰਡਾਂ 'ਚੋਂ? ਹਾਂਜੀ। ਇੱਥੋਂ ਤੁਹਾਡੇ ਤੋਂ ਲੈ ਜਾਂਦੇ ਆ? ਹਾਂਜੀ, ਕਰਾ ਕੇ ਲੈ। ਅਤੇ ਜਿੱਦਾਂ ਦਾ ਤੁਹਾਡਾ ਆਰਡਰ ਹੋਵੇ ਉੱਦਾਂ ਦਾ? ਮੁਸਲਿਮ ਲਈ ਕਿ ਉਰਦੂ 'ਚ ਲਿਖਿਆ ਹੈ, ਮੈਨੂੰ ਉਰਦੂ ਦਾ, ਯਾ ਅੱਲਾ, ਵਾਹ ਵਾਹ ਵਾਹ। ਅੱਛਾ ਅੱਛਾ, ਬਹੁਤ ਵਧੀਆ। ਅੱਛਾ, ਇੱਕ ਦੋ ਗੱਲਾਂ ਹੋਰ ਦੱਸੋ। ਹਾਂ ਹਾਂ, ਓਮ ਏਕ ਓਂਕਾਰ ਦਰਸ਼ਕੋ, ਇਹ ਜਦੋਂ ਦਾ ਕੋਵਿਡ ਦਾ ਚੱਕਰ ਪਿਆ ਹੈਗਾ, ਕੀ ਹਾਲ ਚਾਲ, ਕਿਵੇਂ ਸੇਲ ਪਰ ਜੇ?
ਬਹੁਤ ਘੱਟ ਹੈ ਜੀ। ਇਹ ਦਰਸ਼ਕੋ ਅਸੀਂ ਮੈਂ ਚੌਥੀ ਜਾਂ ਪੰਜਵੀਂ ਸ਼ੋਰੂਮ 'ਤੇ ਆਇਆ, ਬੜੀ ਹੈਰਾਨੀ ਦੀ ਗੱਲ ਆ, ਇਹ ਸਾਰੇ ਮਾਲਕ ਇਕੱਲੇ ਹੀ ਬੈਠੇ ਹੈਗੇ ਦੁਕਾਨਾਂ ਦੇ, ਸ਼ੋਰੂਮ ਵੀ ਵੱਡੇ ਵੱਡੇ ਆ। ਇਹ ਤੁਹਾਨੂੰ ਹੈ ਵੀ ਮਤਲਬ ਇਸ ਵੇਲੇ ਕੋਈ 4 ਕੁ ਦਾ ਟਾਈਮ ਆ, ਬਿਜ਼ਨਸ ਆਵਰ ਆ, ਇਹ ਬਹੁਤ ਅਨਫੋਰਚੁਨੇਟ ਆ। ਕਿਵੇਂ ਗੁਜ਼ਾਰਾ ਗਜ਼ੂਰਾ ਹੁੰਦਾ ਫਿਰ? ਬਸ ਜਿੰਨੇ ਪੈਸੇ ਵੱਟ ਲੈਣੇ ਖਾ ਲੈਣੇ ਜੀ, ਮਾਲ ਵੇਚਣਾ ਮਾਲ ਖਾ ਲੈਣਾ। ਕਿੰਨੇ ਬੱਚੇ ਆ ਤੁਹਾਡੇ? ਮੇਰੇ 2 ਬੱਚੇ ਆ। ਕੀ ਕਰਦੇ ਆ? ਇੱਕ ਤਾਂ ACC ਕੰਪਨੀ 'ਚ ਹੈਗਾ। ਹੈ ACC? ਅੱਛਾ। ਅਤੇ ਦੂਜੇ ਨੇ ਆਪਣਾ ਕੰਮ ਸ਼ੁਰੂ ਕੀਤਾ ਨਾਲ। ਉਹ ਇਹੋ ਹੀ? ਨਹੀਂ, ਏਜੰਸੀ ਆਈ ਜੀ। ਅੱਛਾ, ਇੱਧਰ ਇੱਧਰ ਆਪਣੇ ਨਾਲ? ਇੱਧਰ ਮੈਂ ਇਕੱਲਾ ਜੀ। ਇੱਧਰ ਕੰਮ ਦੇ ਹਾਲਾਤ ਹੀ ਨਹੀਂ ਨਾਲ। ਅੱਛਾ, ਕੰਮ? ਅੱਛਾ, ਬੱਚੇ ਕਹਿੰਦੇ ਨਹੀਂ ਕਰਨਾ ਹੈ। ਕੰਮ ਦੇ ਹਾਲਾਤ ਹੀ ਨਹੀਂ। ਹਾਂਜੀ ਹਾਂਜੀ। ਦਰਸ਼ਕੋ, ਜਿਵੇਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸ਼ੋਰੂਮ ਹੈਂਡੀਕ੍ਰਾਫਟ ਦੇ, ਜਿਹੜਾ ਲੱਕੜੀ ਦਾ ਇਨਲੇ ਦਾ ਕੰਮ ਹੈਗਾ, ਸਾਰੇ ਖਾਲੀ ਪਏ ਅਨਫੋਰਚੁਨੇਟਲੀ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਕੁਛ ਕਿੱਦਾਂ ਦੀ ਮਦਦ ਚਾਹੁੰਦੇ ਸਰਕਾਰ ਤੋਂ? ਸਰਕਾਰ ਤੋਂ ਕੀ ਲੱਭਣਾ ਜੀ, ਲਾਗੇ ਖੋਣ 'ਤੇ ਬੈਠੀ ਹੈ ਸਰਕਾਰ, ਖੋਣ 'ਤੇ ਬੈਠੀ ਹੈ। ਹਾਂ, ਇਹ ਮੈਨੂੰ ਦੱਸਿਆ ਪਿੱਛੇ ਜੈਨ ਸਾਹਿਬ ਨੇ, ਕਹਿੰਦੇ GST ਵੀ ਕਾਫੀ ਜ਼ਿਆਦਾ, 12% 12% GST ਹੈ ਜੀ। ਅਤੇ ਤੁਸੀਂ ਆਪਣੇ ਲੋਕਲ MP ਵਗੈਰਾ ਰਾਹੀਂ, ਪਹਿਲਾਂ ਸਾਂਪਲਾ ਸਾਹਿਬ ਸੀ, ਅਵਿਨਾਸ਼ ਰਾਏ ਖੰਨਾ, ਉਹਨਾਂ ਦੇ ਗੱਲਬਾਤ ਨਹੀਂ ਬਣੇ ਜੀ? ਹੈਂ, ਕੋਸ਼ਿਸ਼ ਕੀਤੀ, ਗੱਲਬਾਤ ਨਹੀਂ ਗਏ? ਉਹਨਾਂ ਦੇ ਨੋਟਿਸ ਲਿਆਂਦਾ ਸੀ? ਹਾਂਜੀ, ਖੰਨਾ ਸਾਹਿਬ ਨੂੰ ਲਿਆਂਦਾ ਸੀ। ਖੰਨਾ ਸਾਹਿਬ ਤਾਂ ਪਾਵਰਫੁਲ ਆਦਮੀ ਹੈ। ਉਹ ਨਹੀਂ ਆਇਆ ਜੀ, BJP ਉਹਨਾਂ ਦੀ ਬੜੀ ਸੇ ਹੈਗੀ। ਬਿਲਕੁਲ ਸਹੀ ਗੱਲ ਹੈ ਜੀ, ਗੱਲ ਬਣੀ ਨਹੀਂ, ਪਰ ਗੱਲ ਬਣੀ ਨਹੀਂ ਹੈ। ਚਲੋ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।